ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਤੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਫਰੰਟ ਲੋਡ ਦੀ ਇੱਕ ਸੈਟਿੰਗ ਬਾਰੇ ਦੱਸਾਂਗੇ। ਜਿੱਦਾਂ ਆਪਾਂ ਦੇਖਦੇ ਹਾਂ ਕਈ ਵਾਰੀ ਵਾਸ਼ਿੰਗ ਮਸ਼ੀਨ ਲੱਗੀ ਹੁੰਦੀ ਹੈ ਵੀ ਉਹਦੀ ਸਾਊਂਡ ਆਉਣੋਂ ਹਟ ਜਾਂਦੀ ਹੈ। ਜਿੱਦਾਂ ਅਲਾਰਮ ਦਿੰਦੀ ਹੈ, ਕੋਈ ਬਟਨ ਆਪਾਂ ਪ੍ਰੈਸ ਕਰਦੇ ਹਾਂ ਅਲਾਰਮ ਦਿੰਦੀ ਹੈ ਮਸ਼ੀਨ, ਉਹ ਬੰਦ ਹੋ ਜਾਂਦਾ। ਉਹ ਇੱਕ ਛੋਟੀ ਜਿਹੀ ਸੈਟਿੰਗ ਹੁੰਦੀ ਹੈ ਜਿਹਦੇ ਕਰਕੇ ਉਹ ਬੰਦ ਹੋ ਜਾਂਦਾ। ਉਹ ਕਿੱਥੋਂ ਠੀਕ ਹੁੰਦੀ ਹੈਗੀ, ਕਿਵੇਂ ਠੀਕ ਹੁੰਦੀ ਹੈਗੀ? LG ਦੀ ਫਰੰਟ ਲੋਡ ਵਾਸ਼ਿੰਗ ਮਸ਼ੀਨ ਹੈ, ਉਸਦੀ ਆਪਾਂ ਇੱਕ ਤੁਹਾਨੂੰ ਛੋਟੀ ਜਿਹੀ ਸੈਟਿੰਗ ਦੱਸਾਂਗੇ। ਕਈ ਵਾਰੀ ਆਪਣੇ ਮਾਈਂਡ 'ਚੋਂ ਸਕਿੱਪ ਹੋ ਜਾਂਦੀ, ਵੈਸੇ ਡੈਮੋ ਟਾਈਮ ਹਰ ਇੱਕ ਵਾਰੀ ਆਪਾਂ ਦੱਸਦੇ ਹਾਂ, ਬਟ ਅੱਜ ਤੁਹਾਨੂੰ ਸਪੈਸ਼ਲੀ ਇਕੱਲੀ ਉਹ ਸੈਟਿੰਗ ਵਾਸਤੇ ਆਪਾਂ ਇਹ ਵੀਡੀਓ ਬਣਾ ਰਹੇ ਹੈਗੇ, ਕਿਉਂਕਿ ਸਾਡੇ ਕੋਲ ਇੱਕ ਕੇਸ ਆਇਆ ਸੀਗਾ। ਉਹਦੇ ਵਿੱਚ ਸੀਗਾ ਵੀ ਜਿਹੜੀ ਉਹਦੀ ਸੈਟਿੰਗ ਸੀ ਨਾ, ਜਿਹੜੀ ਹੱਲੀ ਹੋਈ ਸੀਗੀ, ਉਹ ਜਿਹੜੀ ਸਾਊਂਡ ਕਰਨਾ ਬੰਦ ਕਰ ਗਈ ਸੀ ਮਸ਼ੀਨ। ਅਤੇ ਆਜੋ ਫਿਰ ਆਪਾਂ ਦੇਖਦੇ ਹਾਂਗੇ ਅੱਜ ਦੀ ਵੀਡੀਓ ਦੇ ਵਿੱਚ ਵੀ ਜੇ ਬੀਪ ਦੇਣਾ ਜਿਹੜੇ ਬੰਦ ਕਰਦੇ ਮਸ਼ੀਨ ਤਾਂ ਉਸ ਨੂੰ ਕਿਵੇਂ ਸੈੱਟ ਕਰੀਦਾ। ਆਓ ਜੀ। ਜੀ ਦੋਸਤੋ, ਇਹ ਜਿਹੜੀ ਵਾਸ਼ਿੰਗ ਮਸ਼ੀਨ ਹੈਗੀ ਇਹਦੇ ਵਿੱਚ ਪ੍ਰੋਬਲਮ ਆ ਵੀ ਇਹ ਜਦੋਂ ਆਪਾਂ ਇੱਦਾਂ ਬਟਨ ਪ੍ਰੈਸ ਕਰਦੇ ਹੈਗੇ ਤਾਂ ਇਹ ਸਾਊਂਡ ਨਹੀਂ ਕਰਦੀ। ਜਿੱਦਾਂ ਇਹਦੇ ਵਿੱਚ ਸਾਊਂਡ ਆਉਂਦੀ ਹੁੰਦੀ ਹੈ, ਇਹਨੂੰ ਆਪਾਂ ਮੰਨ ਲਓ ਹਿਲਾਉਣੇ ਚਲਾਉਣੇ ਆ ਜਾਂ ਕੋਈ ਵੀ ਬਟਨ ਪ੍ਰੈਸ ਕਰਦੇ ਆ ਤਾਂ ਕੋਈ ਸਾਊਂਡ ਆਉਂਦੀ ਹੁੰਦੀ ਹੈ। ਇਹਦੇ ਵਿੱਚ ਉਹ ਸਾਊਂਡ ਜਿਹੜੀ ਆ ਨਹੀਂ ਰਹੀ ਹੈਗੀ। ਜੇ ਦੇਖਿਆ ਜਾਵੇ ਤਾਂ ਇਸ ਦੇ ਵਿੱਚ ਜਿਹੜਾ ਇਹ ਵਾਲਾ ਇਹ ਮੰਨ ਲਓ ਮਿਊਟ ਹੋਇਆ ਪਿਆ ਸਪੀਕਰ, ਇਸ ਨੂੰ ਆਪਾਂ ਔਨ ਕਰਨਾ ਤਾਂ ਕਿਸ ਤਰ੍ਹਾਂ ਕਰਾਂਗੇ ਉਹ ਆਪਾਂ ਤੁਹਾਨੂੰ ਦੱਸਦੇ ਹਾਂ। ਤਾਂ ਇਹਦੇ ਵਿੱਚੋਂ ਆਪਾਂ ਇਹਨੂੰ ਬਟਨ ਔਨ ਕੀਤਾ, ਫਿਰ ਲਿਖਿਆ ਹੋਇਆ ਸਟਾਰ ਬੀਪ ਔਨ ਆਫ, ਤਾਂ ਆਪਾਂ ਇਹ ਜਿਹੜੇ ਦੋ ਬਟਨਾਂ ਦੇ ਉੱਤੇ ਲੱਗਿਆ ਹੋਇਆ ਤਾਂ ਆਪਾਂ ਇਹਨੂੰ ਦੋਨਾਂ ਨੂੰ ਇਕੱਠੇ ਪ੍ਰੈਸ ਕਰ ਲਾਂਗੇ। ਤਾਂ ਇਹ ਜਿਹੜੇ ਉੱਡ ਗਿਆ ਤੇ ਇਸਨੇ ਅਲਾਰਮ ਵੀ ਦਿੱਤਾ। ਦੇਖੋ ਇਹ ਹੁਣ ਜਿਹੜੀ ਆਵਾਜ਼ ਦੀ ਆਉਣ ਲੱਗ ਗਈ। ਜਿਵੇਂ ਜਿਵੇਂ ਆਪਾਂ ਕੋਈ ਵੀ ਬਟਨ ਆਪਾਂ ਇਹਦਾ ਪ੍ਰੈਸ ਕਰਾਂਗੇ ਤਾਂ ਇਹਦੀ ਆਵਾਜ਼ ਆਉਂਦੀ ਹੈ। ਬੰਦ ਹੋਈ, ਔਨ ਹੋਈ ਤਾਂ ਪਹਿਲਾਂ ਇਹ ਆਵਾਜ਼ ਜਿਹੜੀ ਨਹੀਂ ਆਉਂਦੀ ਸੀ, ਇਹ ਇਸੇ ਤਰ੍ਹਾਂ ਹੀ ਜਿਹੜੀ ਇਹ ਬੰਦ ਹੋ ਜਾਂਦੀ ਹੈ। ਕਈ ਵਾਰ ਇਹ ਦੋ ਬਟਨ ਇਕੱਠੇ ਪ੍ਰੈਸ ਕੀਤੇ ਰਹਿ ਜਾਂਦੇ ਆ ਤਾਂ ਜਿਹੜੀ ਇਹ ਆਵਾਜ਼ ਆ ਬੰਦ ਹੋ ਜਾਂਦੀ ਹੈ। ਇੱਥੋਂ ਹੀ ਇਹ ਦੁਬਾਰਾ ਸਟਾਰਟ ਹੋ ਜਾਂਦੀ ਹੈ। ਇੰਨਾ ਹੀ ਫਰਕ ਸੀ ਇਹਦਾ। ਹਾਂਜੀ ਦੋਸਤੋ, ਕਿਵੇਂ ਲੱਗੀ ਅੱਜ ਦੀ ਵੀਡੀਓ? ਉਮੀਦ ਆ ਤੁਹਾਨੂੰ ਪਸੰਦ ਆਈ ਹੋਵੇਗੀ। ਥੋੜ੍ਹਾ ਜਿੱਦਾਂ ਦੀ ਮੰਨ ਲਓ ਆਪਾਂ ਵੀਡੀਓ ਬਣਾਈ ਸੀ ਉਸੇ ਤਰ੍ਹਾਂ ਹੀ ਤੁਹਾਨੂੰ ਆਪਾਂ ਦਿਖਾ ਦਿੱਤੀ। ਐਡਿਟ ਨਹੀਂ ਕੀਤੀ ਹੈਗੀ ਵੀਡੀਓ, ਕਿਉਂਕਿ ਇਹਦੇ ਵਿੱਚ ਵਾਸ਼ਿੰਗ ਮਸ਼ੀਨ ਦੀ ਸਾਊਂਡ ਜਿਹੜੀ ਸੀ ਦਿਖਾਉਣੀ ਜ਼ਰੂਰੀ ਸੀਗੀ। ਉਮੀਦ ਆ ਤੁਹਾਨੂੰ ਪਸੰਦ ਆਈ ਹੋਵੇਗੀ। ਅਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਆਪਣੇ ਪੇਜ ਨੂੰ ਕਰ ਲਓ ਫੋਲੋ, ਅਤੇ ਆਪਣਾ YouTube ਚੈਨਲ ਹੈ ਦੀਪ ਸਾਹਿਬ, ਉਹਨੂੰ ਵੀ ਸਬਸਕ੍ਰਾਈਬ ਕਰ ਲਓ। ਅਤੇ ਆਪਣੀ ਵੀਡੀਓ 'ਤੇ ਬਈ ਲਾਈਕ ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਅੱਗੇ ਵੀ ਤੁਹਾਡੇ ਦੋਸਤਾਂ ਨੂੰ ਯਾਰਾਂ ਮਿੱਤਰਾਂ ਨੂੰ ਇਸ ਚੀਜ਼ ਦਾ ਪਤਾ ਲੱਗੇ ਜਿਨ੍ਹਾਂ ਦੀ ਫਰੰਟ ਲੋਡ ਵਾਸ਼ਿੰਗ ਮਸ਼ੀਨ ਲੱਗੀ ਹੈ, ਜਾਂ ਨੌਲੇਜ ਦੇ ਵਿੱਚ ਵਾਧਾ ਹੁੰਦਾ ਇਹਨਾਂ ਚੀਜ਼ਾਂ ਨਾਲ। ਅਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਜੇ ਕੋਈ ਕਮੀ ਪੇਸ਼ੀ ਹੁੰਦੀ ਆ, ਆਪਾਂ ਉਸ ਨੂੰ ਪੂਰਾ ਕਰਾਂਗੇ ਨਾ। ਹਜੇ ਤਾਜ਼ੇ ਹੈਗੇ, ਹੌਲੀ ਹੌਲੀ ਵਧੀਆ ਵੀਡੀਓ ਬਣਾਇਆ ਕਰਾਂਗੇ। ਠੀਕ ਹੈ ਦੋਸਤੋ, ਸਤਿ ਸ਼੍ਰੀ ਅਕਾਲ। ਅਤੇ ਅੱਗੇ ਸ਼ੇਅਰ ਕਰ ਦਿਓ ਫਿਰ ਵੀਡੀਓ ਨੂੰ ਆਪਣੀ ਨੂੰ। ਧੰਨਵਾਦ।